सिक्ख्या विभाग दीयां हदायतां अते पंजाब सरकार दे एजेंडे दे मुताबक प्रायमरी स्कूलां दीयां ब्लाक पद्धर दीयां खेडां करवाउण जा रहे हैं, जिस दे विच पटियाला 3 ब्लॉक दे 58 स्कूलों के लगभग 700 विद्यार्थियों ने भाग लिया है। इन्हां विद्यार्थियों ने कबड्डी, खो खो, मिनी हैंडबॉल, हाकी, रिले रेस, 100 मीटर, 200 मीटर, 400 मीटर ते होर बहुत सारिया खेडां, कुश्तियां ते असी योगा, जिमनास्टिक, कराटे, इन्हां वख-वख ईवेंट्स दे विच पार्टिसिपेट करना। ये सारे बच्चे वो ने जिहड़े पहला अपने स्कूल लैवल दे उत्ते खेड के आए ने, उस तो बाद जिहड़े कलस्टर लैवल दे उत्ते फस्ट और सैकंड पोजिशन लईआं ने, उस तो बाद इन्हां ने ब्लॉक दे विच पार्टिसिपेट किया। इस दे विच अध्यापकां वल्लों बहुत वड्डा योगदान पाया गया तां जो इस ईवेंट नूं असीं सिक्ख्या विभाग दी हदायतां दे अनुसार वधिया तरीके दे नाल सिर चढ़ा सकीए। साडे सारे अध्यापक साहिबान, CHT साहिबान की अगवाई दे विच उन्होंने रल के कलियां खेडां नहीं, एक बच्चा नूं एक मेले की तरह के उत्ते प्लेटफॉर्म उपलब्ध कराया तां जो बच्चा नूं जिंदगी दे विच कुछ वखरापन महसूस हो सके। इस दे विच मानयोग साडे जिला सिक्ख्या अफसर एलीमेंट्री सिक्ख्या डॉक्टर अर्चना महाजन जी, PSPCL तो चीफ इंजीनियर श्री करन राज राजू जी, डिप्टी चीफ इंजीनियर साढ़े गुरपाल सिंह जी रहल, तो वेरका तो साढ़े सुरजीत सिंह जी भगौड़ जिहड़े जनरल मैनेजर ने, उन्होंने बहुत वड्डा योगदान दिता, सहयोग दिता ता जो बच्चों असी रिफ्रैशमेंट दे सकीए, बच्चों समय सिर जदों भी कदे लोड़ पवे, उन्होंने सानू विश्वास दवाया कि असी तुहाडे नाल हर वक्त तैयार रहांगे, सिक्ख्या विभाग के नाल असी अपना जिहड़ी सहयोग आ पूरा देवांगे। जिते इस दे लई मैं जिहड़े जितने वाले बच्चे ने उन्होंने मुबारकबाद देवांगा, उत्थे नाल ही जिहड़े बच्चे अज दी इन्हां दे ईवेंट्स दे विच पार्टिसिपेट कीता उन्हां नूं भी अपने वल्लों कोशिश करां कि मुबारकबाद देवां, क्योंकि उन्होंने ही अज दा इह समां बनाया जिहदे विच वध तों वध बच्चे ने जिहड़े पार्टिसिपेट होए ने, तां बच्चे पहलियां दूजियां पोजिशनां ने प्राप्त कर सके ने। पंजाब सरकार दे वल्लों, सिक्ख्या विभाग दे वल्लों हर साल यह एजेंडा तय किया जाता कि ब्लॉक पद्धर तो लैके स्टेट पद्धर तक 5 तो लैके 11 साल तक के बच्चों के 27 तरह के ईवेंट्स कराए जाते हैं। सो उस लड़ी के तहत असी अपने ब्लॉक पटियाला 3 के ईवेंट्स कराए ने, जिन्ना जिन्ना अध्यापक साहबान ने, NGOs ने, साडे सिक्ख्या विभाग के अधिकारीगण ने, साडे अध्यापक साहबान ने सहयोग पाया, उन्होंने सारे का मैं धन्यवाद करना, जीओ आखदा ते नाल ही वधाई दिना कि अगे तो भी यह इवेंट इस तरह असी अपना जारी रखांगे। साढ़े 57-58 स्कूलों तो अज सवेर तो जिहड़े वख-वख मुकाबलियां दे विच बच्चे भाग लै रहे ने, पहला यह कलस्टर लैवल ते जित के आए ने, उस तो पहला स्कूल लैवल दे मुकाबले होए सी, अज यह तीसरे पड़ा ते पहुंचे ने बच्चे, तो सवेर तो ही असी इन्हां दीआं खेडां दा आनंद माण रहे हैं, तो सारे अध्यापक साथियों ने सारे कलस्टर लैवल तो बहुत ज़्यादा मेहनत करा के बच्चे लेके आए ने, पूरे 5वें मुकाबले हो रहे हैं सवेर के, इस 100 मीटर, 200 मीटर अथलैटिक्स सारी तरह के, कुश्तियां के मुकाबले जड़े ने 25 किलो, 28 किलो, 30 किलो, 32 किलो वर्ग के चल रहे हैं, खो खो कुड़ियां ते मुंडे, कबड्डी इस तरह नैशनल स्टाइल खो खो कुड़ियां ते मुंडियां दी हो रही है। इत्थे किहड़ा हो रहा है जी मेन मुकाबला? ये हुण साडा 30 किलो फाइनल चल रहा जी कुश्ती का मुकाबला। ਤੇ ਕਿਵੇਂ ਲੱਗਦਾ ਜੀ ਛੋਟੇ ਛੋਟੇ ਬੱਚੇ ਟ੍ਰੇਨਿੰਗ ਕਿੱਥੋਂ ਲਈ ਇਹਨਾਂ? ਦੇਖੋ ਜੀ, ਇਹ ਪੇਰੈਂਟਸ ਦੀ ਤੇ ਮਾਪਿਆਂ ਦੀ ਤੇ ਅਧਿਆਪਕਾਂ ਦੀ ਬਹੁਤ ਵੱਡੀ ਮਤਲਬ ਕਿ ਪ੍ਰਾਪਤੀ ਆ, ਜਿਹੜੇ ਨਾ ਬੱਚਿਆਂ ਨੂੰ ਹੁਣ ਤੋਂ ਹੀ ਗਾਈਡ ਕਰ ਰਹੇ ਨੇ, ਕਿਉਂਕਿ ਜਿਵੇਂ ਅਸੀਂ ਗੱਲ ਕਰਦੇ ਹਾਂ ਵੀ ਨਸ਼ਿਆਂ ਦਾ ਬਹੁਤ ਜ਼ਿਆਦਾ ਰੁਝਾਨ ਵੱਧ ਰਿਹਾ ਸਾਡੇ ਪੰਜਾਬ 'ਚ, ਪਰ ਜਦ ਅਸੀਂ ਇਸ ਗਰਾਊਂਡ ਨੂੰ ਦੇਖ ਰਹੇ ਹਾਂ ਅੱਜ ਸਵੇਰ ਤੋਂ, ਤਾਂ ਸਾਨੂੰ ਲੱਗਦਾ ਨਹੀਂ ਵੀ ਸਾਡੇ ਬੱਚੇ ਨੇ ਜਿਹੜੇ ਉਹ ਇਹਨਾਂ ਚੀਜ਼ਾਂ ਵੱਲ ਜਾਣਗੇ, ਅਸੀਂ ਆਪਣੇ ਪੰਜਾਬ ਨੂੰ ਤੰਦਰੁਸਤ ਦੇਖਾਂਗੇ, ਅਤੇ ਮਾਂ ਬਾਪਾਂ ਦਾ ਅਤੇ ਅਧਿਆਪਕਾਂ ਦਾ ਪੂਰਾ ਇਹਨਾਂ 'ਤੇ ਆਸ਼ੀਰਵਾਦ ਹੈ। ਬੱਚੇ ਤੋਂ ਨੈਸ਼ਨਲ ਸਟਾਈਲ ਕਬੱਡੀ ਚੱਲ ਰਹੀ ਹੈ, ਉਹਦੇ ਅਸੀਂ ਸੈਮੀਫਾਈਨਲ ਤੱਕ ਮੈਚ ਹੁਣ ਕਰਵਾਏ ਨੇ, ਬੱਚੇ ਬਹੁਤ ਹੀ ਜ਼ਿਆਦਾ ਰੁਚੀ ਦੇ ਨਾਲ ਭਾਗ ਲੈ ਰਹੇ ਨੇ, ਮਾਪਿਆਂ ਵਿੱਚ ਵੀ ਕਾਫੀ ਉਤਸ਼ਾਹ ਹੈ ਅਤੇ ਅਧਿਆਪਕਾਂ ਦੇ ਵਿੱਚ ਤਾਂ ਉਤਸ਼ਾਹ ਹੋਣਾ ਹੀ ਹੈ, ਕਿਉਂਕਿ ਉਹ ਕਾਫੀ ਲੰਮੇ ਸਮੇਂ ਤੋਂ ਇਹਦੀ ਤਿਆਰੀ ਕਰਵਾ ਰਹੇ ਨੇ, ਅਤੇ ਕੱਲ੍ਹ ਨੂੰ ਸਾਡੇ ਨੈਸ਼ਨਲ ਸਟਾਈਲ ਕਬੱਡੀ ਦੇ ਫਾਈਨਲ ਹੋਣੇ, ਅਤੇ ਨਾਲ ਪੰਜਾਬ ਸਟਾਈਲ ਕਬੱਡੀ ਜਿਹਨੂੰ ਸਰਕਲ ਸਟਾਈਲ ਕਬੱਡੀ ਵੀ ਕਿਹਾ ਜਾਂਦਾ, ਉਹਦੇ ਮੈਚ ਹੋਣੇ ਨੇ, ਅਤੇ ਇਹ ਸਾਰਾ ਕੁਝ ਜੋ ਕੰਮਕਾਰ ਕੀਤਾ ਜਾ ਰਿਹਾ ਹੈ ਇਹ ਸਾਡੇ ਰਿਸਪੈਕਟਡ BPO ਪਟਿਆਲਾ 3 ਸਰਦਾਰ ਜਸਵਿੰਦਰ ਸਿੰਘ ਜੀ ਦੀ ਅਗਵਾਈ ਹੇਠ ਹੋ ਰਿਹਾ ਹੈਗਾ, ਅਤੇ ਬਹੁਤ ਹੀ ਵਧੀਆ ਕਾਰਜ ਕੀਤੇ ਜਾ ਰਹੇ ਨੇ। ਕੱਲ੍ਹ ਪਰਸੋਂ ਤੋਂ ਅਸੀਂ ਇਹਦੀਆਂ ਗਰਾਊਂਡ ਦੀਆਂ ਤਿਆਰੀਆਂ ਸਾਰੀਆਂ ਮੁਕੰਮਲ ਕੀਤੀਆਂ, ਅਤੇ ਰਿਫਰੈਸ਼ਮੈਂਟ ਵਗੈਰਾ ਦਾ ਪ੍ਰਬੰਧ ਕੀਤਾ ਬੱਚਿਆਂ ਨੂੰ, ਜਿਹਦੇ ਵਿੱਚ ਖਾਣਾ ਨਾਲ ਲੱਸੀ ਨਾਲ ਕੇਲੇ ਅਤੇ ਹੋਰ ਕਾਫੀ ਕੁਛ, ਜੇਤੂ ਖਿਡਾਰੀਆਂ ਨੂੰ ਮੈਡਲ ਦਿੱਤੇ ਜਾਣਗੇ, ਅਤੇ ਕੁੱਲ ਮਿਲਾ ਕੇ ਪੰਜਾਬ ਸਰਕਾਰ ਜੇ ਥੋੜ੍ਹਾ ਬਹੁਤਾ ਕੋਈ ਸਾਨੂੰ ਮਾਇਕ ਸਹਾਇਤਾ ਦੇ ਦਿਆ ਕਰੇ,
ਤਾਂ ਇਹ ਜਿਹੜੇ ਕਾਰਜ ਨੇ ਹੋਰ ਵਧੀਆ ਤਰੀਕੇ ਨਾਲ ਨੇਪਰੇ ਚੜਾਏ ਜਾ ਸਕਦੇ ਨੇ। ਮੇਰਾ ਨਾਮ ਜਸਵਿੰਦਰ ਕੌਰ ਹੈ, ਮੈਂ ਸਰਕਾਰੀ ਹਾਈ ਸਕੂਲ ਗਾਂਧੀ ਨਗਰ 'ਚ ਹਿੰਦੀ ਮਿਸਟਰੈਸ ਦੇ ਤੌਰ 'ਤੇ ਸੇਵਾਵਾਂ ਨਿਭਾ ਰਹੀ ਹਾਂ। ਅੱਜ ਮੈਂ ਇੱਥੇ ਖੇਡਾਂ ਵਤਨ ਪੰਜਾਬ ਦੇ ਵਿੱਚ ਪਾਰਟੀਸਪੇਟ ਕੀਤਾ ਸੀ, ਜ਼ਿਲ੍ਹਾ ਪੱਧਰ 'ਤੇ ਵੀ ਅਤੇ ਬਲਾਕ ਪੱਧਰ 'ਤੇ ਵੀ, ਉੱਥੇ ਦੋਨੋਂ 'ਚ ਮੈਂ ਪੁਜੀਸ਼ਨਸ ਹਾਸਿਲ ਕੀਤੀਆਂ ਅਤੇ ਅੱਜ ਮੈਂ ਰਾਜ ਪੱਧਰ ਲਈ ਮੇਰੀ ਸਿਲੈਕਸ਼ਨ ਹੋਈ ਹੈ। ਮੈਨੂੰ ਬਹੁਤ ਖੁਸ਼ੀ ਇਸ ਗੱਲ ਦੀ, ਅਥਲੈਟਿਕਸ 'ਚ ਮੇਰੀ ਸਿਲੈਕਸ਼ਨ ਹੋਈ ਹੈ 31 ਤੋਂ 40 ਜੋ ਉਮਰ ਵਰਗ ਹੈ। ਮੈਂ ਇਸ ਤਰ੍ਹਾਂ ਦੂਜੇ ਅਧਿਆਪਕਾਂ ਨੂੰ ਵੀ ਪ੍ਰੋਤਸਾਹਿਤ ਕਰਨ ਦੀ ਕੋਸ਼ਿਸ਼ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਖੇਡਾਂ ਵਿੱਚ ਵੱਧ ਤੋਂ ਵੱਧ ਭਾਗ ਲਓ, ਆਪਣੇ ਸਰੀਰ ਪ੍ਰਤੀ ਆਪਣੇ ਆਲੇ ਦੁਆਲੇ ਪ੍ਰਤੀ ਜਾਗਰੂਕ ਰਹੋ, ਖੇਡਾਂ ਨੂੰ ਅੱਗੇ ਬੜਾਵਾ ਦਿਉ ਅਤੇ ਭਗਵੰਤ ਮਾਨ ਜੀ ਦੇ ਇਸ ਉਪਰਾਲੇ ਦਾ ਬਹੁਤ ਬਹੁਤ ਅਸੀਂ ਸਵਾਗਤ ਕਰਦੇ ਹਾਂ ਜਿਨ੍ਹਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਦੇ ਕੇ ਸਾਡੇ ਅਦਰ ਸਬਜੈਕਟਸ ਟੀਚਰਸ ਨੂੰ ਵੀ ਇੱਕ ਪਲੇਟਫਾਰਮ ਦਿੱਤਾ ਕਿ ਅਸੀਂ ਵੀ ਅੱਗੇ ਆ ਸਕੀਏ। ਕਿਉਂਕਿ ਜ਼ਰੂਰੀ ਨਹੀਂ ਹੈ ਕਿ ਸਿਰਫ ਖੇਡਾਂ ਦੇ ਅਧਿਆਪਕ ਹੀ ਇਸ ਲਈ ਐਲੀਜੀਬਲ ਹੋਣ, ਉਹਨਾਂ ਨੇ ਇਸ ਵਿੱਚ ਇਹ ਸ਼ਰਤ ਰੱਖੀ ਹੈ ਵੀ ਕੋਈ ਵੀ ਬੰਦਾ ਇਸ ਲਈ ਅਪਲਾਈ ਕਰ ਸਕਦਾ ਹੈ, ਕੋਈ ਵੀ ਉਮਰ ਵਰਗ ਦਾ। ਉਹਨਾਂ ਦੇ ਇਸ ਫੈਸਲੇ ਦਾ ਅਸੀਂ ਬਹੁਤ ਸਵਾਗਤ ਕਰਦੇ ਹਾਂ ਅਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੀ ਜਿਹੜੀ ਸਿਲੈਕਸ਼ਨ ਹੈ ਰਾਜ ਪੱਧਰ 'ਤੇ ਹੋਈ ਹੈ ਅਤੇ ਪੋਲੋ ਗਰਾਊਂਡ ਵਿਖੇ ਸਾਡੇ ਇਹ ਇਵੈਂਟ ਹੋਏ ਸੀ ਅਤੇ ਮੈਨੂੰ ਬਹੁਤ ਖੁਸ਼ੀ ਹੈ। ਮੇਰੇ ਨਾਲ ਮੇਰੇ ਕੋਚ ਸਾਹਿਬ ਨੇ ਜਿਹੜੇ ਮੈਨੂੰ ਬਹੁਤ ਤਿਆਰੀ ਕਰਾਉਂਦੇ ਨੇ, ਆਜ਼ਾਦ ਸਿੰਘ ਜੀ, ਮੈਨੂੰ ਇਹਨਾਂ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਮੇਰੀ ਜਿਹੜੀ ਤਿਆਰੀ ਹੈ ਉਹ ਬਹੁਤ ਹੀ ਚੰਗੇ ਪੱਧਰ 'ਤੇ ਕਰਵਾ ਰਹੇ ਨੇ। ਧੰਨਵਾਦ, ਬਹੁਤ ਬਹੁਤ ਖੁਸ਼ੀ ਹੋਈ ਮੈਨੂੰ ਖੇਡਾਂ ਵਤਨ ਪੰਜਾਬ ਦੀਆਂ 'ਚ ਭਾਗ ਲੈ ਕੇ। ਕਿਸ ਤਰ੍ਹਾਂ ਦਾ ਜਿਵੇਂ ਇੰਨੇ ਛੋਟੇ ਛੋਟੇ ਬੱਚਿਆਂ ਨੂੰ ਆਪਾਂ ਖੇਡਾਂ ਨਾਲ ਜੋੜ ਰਹੇ ਹਾਂ, ਇਹਦਾ ਅੱਗੇ ਫਿਊਚਰ 'ਚ ਕੀ ਇੰਪੈਕਟ ਰਹੇਗਾ? ਹਾਂਜੀ, ਮੈਂ ਸਿੱਧੂਵਾਲ ਸਕੂਲ ਤੋਂ ਪਟਿਆਲਾ 3 ਬਲਾਕ 'ਚੋਂ ਅਤੇ ਮੈਨੂੰ ਇੱਥੇ ਬੀ ਪੀ ਓ ਸਾਹਿਬ ਦੀ ਰਹਿਨਮਾਈ ਵਿੱਚ ਸਟੇਜ ਸਾਂਭਣ ਦਾ ਮੌਕਾ ਮਿਲਿਆ ਅਤੇ ਇਹ ਜੋ ਖੇਡਾਂ ਹੋ ਰਹੀਆਂ ਨੇ, ਕਿਤੇ ਨਾ ਕਿਤੇ ਅਸੀਂ ਬਚਪਨ ਆ ਸਾਡਾ, ਅਸੀਂ ਇਹਨਾਂ ਵਿੱਚੋਂ ਗੁਜ਼ਰੇ ਹਾਂ ਔਰ ਇਹਨਾਂ ਬੱਚਿਆਂ ਨੂੰ ਇਹ ਖੇਡਾਂ ਦੇ ਜ਼ਰੀਏ ਮਾਨਵਤਾ, ਵਨੈ, ਸੱਚਾਈ, ਲਗਨ ਅਤੇ ਨਸ਼ਾ ਮੁਕਤੀ ਤੋਂ ਅੱਜ ਹੀ ਇਹਨਾਂ ਦੇ ਵਿੱਚ ਗੁਣ ਪਾਏ ਜਾਂਦੇ ਨੇ ਅਤੇ ਅਧਿਆਪਕ ਇੰਨੀ ਤਨਦੇਹੀ ਨਾਲ ਮਿਹਨਤ ਕਰਦੇ ਨੇ ਜੀ ਔਰ ਇਹਨਾਂ ਨੇ ਕਦੇ ਟਾਈਮ ਨਹੀਂ ਦੇਖਿਆ ਇੱਥੇ। ਹੁਣ ਦੇਖੋ ਤੁਸੀਂ ਬੱਚਿਆਂ ਨੂੰ ਸਟਾਰਟਿੰਗ ਤੋਂ ਸਵੇਰੇ 8:15 ਤੋਂ ਅਸੀਂ ਬੈਠੇ ਇਹਨਾਂ ਨੂੰ ਲੈ ਕੇ, ਪਤਾ ਨਹੀਂ 6 ਵੱਜਦੇ ਨੇ ਜਾਂ 7 ਵੱਜਦੇ ਨੇ ਔਰ ਪੇਰੈਂਟਸ ਵੀ ਸਾਡੇ ਨਾਲ ਪੂਰਾ ਸਹਿਯੋਗ ਕਰਦੇ ਨੇ। ਅਸੀਂ ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜੋ ਬੱਚਿਆਂ ਦੇ ਜੜ੍ਹਾਂ ਦੇ ਵਿੱਚ ਬੀਜ ਪੈ ਗਿਆ ਖੇਡਾਂ ਦਾ, ਇਹ ਨਸ਼ਿਆਂ ਤੋਂ ਪੱਕਾ ਹੀ ਦੂਰ ਰਹਿਣਗੇ, ਇਹਨਾਂ ਵਿੱਚੋਂ ਮਿਲਵਰਤਨ ਅਤੇ ਸਹਿਯੋਗ ਦੇ ਗੁਣ ਆ ਜਾਣਗੇ ਜੋ ਇੱਕ ਇਨਸਾਨੀਅਤ ਵਾਲੇ ਹੋਣੇ ਚਾਹੀਦੇ ਨੇ। ਸੋ ਇਸ ਕਰਕੇ ਖੇਡਾਂ ਤੋਂ ਅਸੀਂ ਬਹੁਤ ਕੁਝ ਸਿੱਖਦੇ ਹਾਂ, ਅਸੀਂ ਬੱਚਿਆਂ ਨਾਲ ਕੁਛ ਸਮੇਂ ਲਈ ਇਸ ਤਰ੍ਹਾਂ ਹੀ ਬੱਚੇ ਬਣ ਕੇ ਰਹਿੰਦੇ ਹਾਂ ਅਤੇ ਬੱਚੇ ਬਹੁਤ ਜ਼ਿਆਦਾ ਇੰਜੋਏ ਕਰਦੇ ਨੇ ਸਰ ਦੀ ਰਹਿਨੁਮਾਈ ਦੇ ਵਿੱਚ ਔਰ ਅਧਿਆਪਕ ਬਿਲਕੁਲ ਉਹਨਾਂ ਨਾਲ ਉੱਦਾਂ ਹੀ ਸਹਿਯੋਗ ਦੇ ਕੇ ਇਹਨਾਂ ਨੂੰ ਅੱਗੇ ਲੈ ਕੇ ਜਾਂਦੇ ਨੇ ਔਰ ਇਹ ਇੱਕ ਟ੍ਰੈਂਗਲ ਬੇਸ ਜੋ ਚੱਲ ਰਿਹਾ ਕਿ ਪੇਰੈਂਟਸ ਪ੍ਰੋਪਰ ਸਹਿਯੋਗ ਕਰਦੇ ਨੇ ਅਤੇ ਇਹ ਜੋ ਖੇਡਾਂ ਦਾ ਤਨ ਮਨ ਤਾਂ ਨਿਰੋਗ ਰਹਿੰਦਾ ਬੱਚਿਆਂ ਦਾ, ਇਹ ਗੁਣ ਬਚਪਨ ਤੋਂ ਹੀ ਇਹਨਾਂ ਵਿੱਚ ਭਰਿਆ ਜਾਂਦਾ ਅਤੇ ਅਸੀਂ ਇਹਨਾਂ ਖੇਡਾਂ ਲਈ ਹਮੇਸ਼ਾ ਹੀ ਤਿਆਰ ਰਹਿੰਦੇ ਹਾਂ। ਅਸੀਂ ਕਦੇ ਅੱਕਦੇ ਨਹੀਂ, ਥੱਕਦੇ ਨਹੀਂ ਜੀ, ਕੋਈ ਪਤਾ ਨਹੀਂ ਕਿੰਨਾ ਟਾਈਮ ਲੱਗਦਾ ਇੱਥੇ, 7 ਵੱਜਦੇ ਨੇ, 8 ਵੱਜਦੇ ਨੇ, ਕਦੇ ਦੇਖੇ ਨਹੀਂ, ਵਕਤ ਲਾ ਕੇ ਰੱਖ ਦਿੰਦੇ ਹਾਂ ਜਦੋਂ ਗੇਮਸ ਹੁੰਦੀਆਂ। ਕਿਸ ਚੀਜ਼ ਨੂੰ, ਕਿਹੜੀ ਖੇਡ ਨੂੰ ਤੁਸੀਂ ਦੇਖ ਰਹੇ ਹੋ ਅਤੇ ਕੀ ਕਹਿਣਾ ਚਾਹੋਗੇ? ਮੈਂ ਗੁਰਪ੍ਰੀਤ ਸਿੰਘ, ETT ਟੀਚਰ, ਸਰਕਾਰੀ ਐਲੀਮੈਂਟਰੀ ਸਕੂਲ ਅਬਲੋਵਾਲ। ਮੈਂ ਹੁਣੇ 22 ਮਈ ਨੂੰ ਜਿਹੜਾ ਜੁਆਇਨ ਕੀਤਾ ਹੈਗਾ, ਪਰ ਇਸ ਬਲੋਕ ਦੇ ਵਿੱਚ, ਬਲੋਕ 3 ਦੇ ਵਿੱਚ ਮੇਰੀਆਂ ਪਹਿਲੀ ਦਫਾ ਦੀਆਂ ਖੇਡਾਂ ਹੈਗੀਆਂ ਨੇ। ਪਰ ਇੱਥੋਂ ਮਤਲਬ ਪਹਿਲੀ ਦਫਾ ਦੇਖਣ ਤੋਂ ਬਾਅਦ ਮਤਲਬ ਇੱਕ ਜਿਹੜਾ ਹੈਗਾ ਪ੍ਰਸ਼ੰਸਾਯੋਗ ਜਿਹੜਾ ਪ੍ਰਬੰਧ ਰਿਹਾ ਬੜਾ ਵਧੀਆ ਪਟਿਆਲ 3 ਦਾ ਔਰ ਕੱਲ੍ਹ ਤੋਂ ਲੈ ਕੇ ਸਾਰੀਆਂ ਪ੍ਰਬੰਧਕ ਕਮੇਟੀਆਂ, ਗਰਾਊਂਡ ਕਮੇਟੀਆਂ ਸਾਰਾ ਦਿਨ ਜਿਹੜਾ ਉਹ ਗਰਾਊਂਡ ਤਿਆਰ ਕੀਤੇ ਗਏ। ਮੇਰੀ ਡਿਊਟੀ ਐਜ਼ ਅ ਅਫੀਸ਼ੀਅਲ ਇੰਚਾਰਜ ਖੋ ਖੋ 'ਤੇ ਹੈਗੀ ਆ ਔਰ ਸਵੇਰ ਤੋਂ ਬਹੁਤ ਸੋਹਣੇ ਜਿਹੜੇ ਮੈਚ ਹੋ ਰਹੇ ਆ। ਹੁਣ ਜਿਹੜਾ 3rd ਪਲੇਸ ਲਈ ਮੈਚ ਹੈਗਾ ਉਹ ਅਬਲੋਵਾਲ ਅਤੇ ਬਖਸ਼ੀਵਾਲਾ ਦੇ ਵਿਚਕਾਰ ਹੋ ਰਿਹਾ ਔਰ ਜਿਹੜੀ ਅਬਲੋਵਾਲ ਮੇਰੇ ਖੁਦ ਦੀ ਜਿਹੜੀ ਕਲੱਸਟਰ ਦੀ ਟੀਮ ਹੈਗੀ ਆ ਉਹ ਕਬੱਡੀ ਦੇ ਵਿੱਚ ਫਾਈਨਲ ਦੇ ਵਿੱਚ ਗਈ ਹੈਗੀ ਆ ਔਰ ਰੱਸੀ ਦੇ ਵਿੱਚ ਜਿਹੜਾ ਅਬਲੋਵਾਲ ਸੈਂਟਰ ਨੇ ਗੋਲਡ ਵਿਨ ਕੀਤਾ ਹੈਗਾ ਜੀ। ਸਰ ਕਿਸ ਤਰ੍ਹਾਂ ਲੱਗਦਾ ਵੀ ਜੇ ਬਹੁਤ ਵਧੀਆ ਪ੍ਰਬੰਧ ਹੈਗੇ ਆ, ਕਿਸ ਤਰ੍ਹਾਂ ਲੱਗਦਾ ਵੀ ਜਿਵੇਂ ਜਿਹੜੇ ਛੋਟੀ ਪਨੀਰ ਨੂੰ ਆਪਾਂ ਤਿਆਰ ਕਰ ਰਹੇ ਹਾਂ ਇਹਦਾ ਫਿਊਚਰ 'ਚ ਇੰਪੈਕਟ ਰਹਿੰਦਾ ਜੀ, ਇਹ ਲੋਕ ਅੱਗੇ ਤੱਕ ਜਾਂਦੇ ਨੇ, ਬੱਚੇ ਤਿਆਰੀ ਹੁੰਦੀ ਹੈ ਜੀ ਇਹਨਾਂ ਦੀ? ਬਿਲਕੁਲ ਜੀ, ਬਿਲਕੁਲ। ਹਾਂ, ਜਿੱਦਾਂ ਕਿ ਕਿਹਾ ਜਾਂਦਾ ਵੀ ਅਧਿਆਪਕ ਕੌਮ ਦਾ ਨਿਰਮਾਤਾ ਹੈਗਾ ਜੀ, ਜਦੋਂ ਇੱਕ ਜੌਹਰੀ ਵੱਲੋਂ ਬੱਚਿਆਂ ਨੂੰ ਤਰਾਸ਼ਿਆ ਜਾਂਦਾ ਜੀ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਿੱਕੇ ਨਿੱਕੇ ਬੱਚੇ ਹੈਗੇ ਆ, ਇਹ ਭੋਲੇ ਆਲੇ ਭੋਲੇ ਬੱਚੇ ਹੈਗੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀਆਂ ਬੁਲੰਦੀਆਂ ਔਰ ਇੱਥੋਂ ਤੱਕ ਅੱਜ ਜਿਹੜੀ ਸਵੇਰ ਦੀ ਇੱਕ ਪਰਫੋਰਮੈਂਸ ਸੀਗੀ ਉਹ ਟੈਲੈਂਟਰ ਨੈਸ਼ਨਲ ਲੈਵਲ 'ਤੇ ਇੱਕ ਬੜਾ ਵਧੀਆ ਇੱਕ ਮੁਕਾਬਲਾ ਚੱਲ ਰਿਹਾ ਡਾਂਸ ਕੰਪੀਟੀਸ਼ਨ ਦਾ, ਉਹਦੇ ਵਿੱਚ ਸਾਡੇ ਬੱਚੇ ਅਧਿਆਪਕਾਂ ਦੇ ਤਿਆਰ ਕੀਤੇ ਹੋਏ ਬੱਚੇ ਗ੍ਰੈਂਡ ਫਿਨਾਲੇ ਦੇ ਵਿੱਚ ਪਹੁੰਚੇ ਆ ਜੀ ਅਤੇ ਸਾਨੂੰ ਪੂਰੀ ਉਮੀਦ ਆ ਵੀ ਇਹੀ ਬੱਚੇ ਸਾਡੇ ਸਟੇਟ ਦੇ ਵਿੱਚ ਅਤੇ ਨੈਸ਼ਨਲ ਲੈਵਲ 'ਤੇ ਬਹੁਤ ਵੱਡੀਆਂ ਪ੍ਰਾਪਤੀਆਂ ਕਰਨਗੇ।